गुड इवनिंग स्टूडेंट्स, स्वागत है तुहाडा अपने यूट्यूब चैनल ईट्स जीके गुरु जी ते। अज असीं करांगे हिस्ट्री दे कुछ चैप्टर, जिन्हां विचों फस्ट क्वेश्चन लैंदे हां, स्थाई बंदोबस्त कारण किन्हां नूं भूमि दे मालक बना दिता गया। आंसर है जिमीदारां नूं। पहलां तां स्थाई बंदोबस्त सीगा जिहड़ा, उह लार्ड कार्नवालिस ने शुरू किया कदों, 1793 ईस्वी विच, अते ए बंगाल ते बिहार दे प्रांत विच सब तो पहला लागू होया। इस विच की हुंदा सीगा कि अंग्रेजां ने जिम्मेदारां नाल एक समझौता कर लिया। की समझौता कर लिया कि एक जिहड़ी भूमि सी ना, वह उन्हां नूं एक ठेकेदार दे रूप विच दे दित्ती जांदी सीगी। अते जदों इस भूमि विच एक निश्चित समय दौरान जदों फसल पैदा हुंदी सीगी, तां उहदा जिहड़ा 90% भाग सीगा वह अंग्रेज़ अपने कोल रखदे सन, अते जिहड़ा 10% सीगा वह जिम्मेदार नूं दिंदे सन। अगों की होया कि आ जड़ा समझौता होने तो बाद जदों जड़ी आ थां सीगी, जड़ी जमीन सीगी, वो जिम्मेदार नूं दित्ती गई, पर जिम्मेदार ने आप खेती ना करके आ जड़ी खेती करन नूं मजदूर ला दित्ते गए, जेड़े कि किसान खाते सीगे। तो जदों उपज हुंदी सीगी तां अपने कोल 10% विचों भी उन्हां नूं 5% दिंदे सन, जिस कारण जिहड़ा किसानां दी जिहड़ी हालत सीगी वह तरसयोग हो गई सीगी। दूजा जिहड़ा प्रबंध सीगा वह सी रैयतवाड़ी प्रबंध। इस विच की कीता गया कि विचोलियां नूं खत्म कर दिता गया, भाव जिम्मेदारां तों जिहड़ी भूमि सी वह लै ली गई अते सीधे किसानां नूं दे दित्ती गई, अते जिन्नी भी उपज हुंदी सी, लागत लगदी सी, उस हिसाब नाल ही इन्हां ने लगान निश्चित करता, पर हाले भी जिहड़ा लगान सीगा वह ज़्यादा सीगा। तीजा प्रबंध आया महलवाड़ी प्रबंध। इस विच की सीगा कि अंग्रेजां ने किसी भी पिंड दे विच एक मुखिया चुन लिया अते मुखिए ने नूं ही जिम्मेदारी सौंप दित्ती गई कि वह इस पिंड दा लगान इकट्ठा करके अंग्रेजी सरकार नूं भेजेगा। इस विच की होया कि जिहड़ा मुखिया सीगा वह लालची हो गया अते उसने किसानां तों वध लगान लेना शुरू करता कि वह कुछ पूंजी अपने कोल रख सके। नैक्सट है रेतवाड़ी लगान प्रबंध के दोषों नूं दूर करन लई केड़ा लगान प्रबंध शुरू किया गया। आंसर है महलवाड़ी प्रबंध। अगला, किस भूमि लगान प्रबंध विच किसानां नूं जमीन दे मालक बना दिता गया। आंसर है रेतवाड़ी प्रबंध। नैक्सट, नील की खेती करन वाले किसानां ने नील उत्पादन ते वध लगान लगाउण लई केड़ा विद्रोह किया। आंसर है नील विद्रोह। नील विद्रोह के दो कारण सीगे, एक तो जिहड़े अंग्रेज़ सी वह वध लगान वसूल करते सी, दूजा जिहड़े उत्थों दे किसान सीगे वह नील की खेती नहीं करना चाहते सन, वह जिहड़ी है चावल की खेती करना चाहते सन, पर जिहड़े अंग्रेज़ सीगे उन्हां नूं नील की खेती करन लई मजबूर करते सीगे। नैक्सट, किहड़ा भूमि प्रबंध पिंड दे समुचे भाईचारे नाल कीता जांदा सी। आंसर है महलवाड़ी प्रबंध। नैक्सट, नील विद्रोह किहड़े राज्यां विच फैलिया। आंसर है बंगाल अते बिहार। अगला, आदिवासी लोग जो कबीलियां विच रहिंदे सन उन्हां दे समाज नूं की कहा जांदा है। आंसर है कबायली समाज। नैक्सट है, कबायली समाज दा सब तो वड्डा हिस्सा किहड़े राज्यां विच रहिंदा सी। आंसर है राजस्थान, गुजरात, बिहार, उड़ीसा अते मध्य प्रदेश, भाव जिहड़ा मध्य भारत सीगा उहदे विच जिहड़ा कबायली समाज जिहड़ा निवास करदा सीगा। नैक्सट, उत्तर पूर्वी खेतर विच सब तो पहला किस कबीले द्वारा विद्रोह किया गया। आंसर है खासीस कबीले द्वारा। नैक्सट है, छोटा नागपुर इलाके विच सब तो पहला केड़े कबीले दे लोकां द्वारा अंग्रेजां विरुद्ध विद्रोह किया गया। आंसर है कोल कबीले द्वारा 1820 ईस्वी विच। होया कि अंग्रेजां ने सोचा कि एक कबीले वाले जिहड़े लोग ने इन्हां तों इन्हां दी भूमि लै ली जाए, पर ये अपने जिहड़े समाज नूं छड्डण लई बिल्कुल भी तैयार नहीं सीगे, अते इसे कारण ही जिहड़े कबीलियां दे लोकां अते अंग्रेजां विचकार जिहड़ा है विद्रोह चल पिया। नैक्सट, कबीलाई मुंडा कबीले दे लोग किस व्यक्ति नूं परमात्मा दा दूत मनदे सन। आंसर है बिरसा मुंडा। बिरसा मुंडा उन्हां दा इक आगू नेता सी, इसे कारण वह उस नूं परमात्मा दा दूत मनदे सीगे। नैक्सट, छोटा नागपुर इलाके दे खरोद कबीला दे लोकां ने अंग्रेजां विरुद्ध विरोध कदों शुरू किया। आंसर है 1846 ईस्वी विच। नैक्सट, गोंड, भील, संथाल ते मिजो
ਕਬੀਲਿਆਂ ਵਿੱਚ ਕਿਸ ਕਬੀਲੇ ਦੀ ਗਿਣਤੀ ਸਭ ਤੋਂ ਵੱਧ ਹੈ? ਆਂਸਰ ਹੈ ਗੋਂਡ। ਗੋਂਡ ਕਬੀਲੇ ਦੀ ਜਿਹੜੀ ਗਿਣਤੀ ਹੈ ਉਹ ਵੱਧ ਹੈ, ਕਿਉਂਕਿ ਜਿਹੜਾ ਇਹ ਜਿਹੜਾ ਗੋਂਡ ਜਿਹੜਾ ਕਬੀਲਾ ਹੈ ਇਹ ਮੱਧ ਭਾਰਤ ਵਿੱਚ ਫੈਲਿਆ ਹੋਇਆ ਹੈ ਅਤੇ ਸਭ ਤੋਂ ਜ਼ਿਆਦਾ ਜਿਹੜਾ ਮੱਧ ਪ੍ਰਦੇਸ਼ ਹੈਗਾ ਹੈ ਉਸ ਵਿੱਚ ਜਿਹੜੀ ਜਨਜਾਤੀ ਦੇ ਲੋਕ ਪਾਏ ਜਾਂਦੇ ਨੇ। ਉਵੇਂ ਜਿਹੜਾ ਮਿਜ਼ੋਰਮ ਹੈ ਉਹਦੇ 94% ਜਿਹੜੀ ਆਬਾਦੀ ਹੈ ਉਹ ਇਹ ਕਬੀਲਾਈ ਹੀ ਹੈ। ਨੈਕਸਟ ਹੈ, 1834 ਵਿੱਚ ਟੀ ਕੰਪਨੀ ਦੀ ਸਥਾਪਨਾ ਕਿੱਥੇ ਕੀਤੀ ਗਈ? ਆਂਸਰ ਹੈ ਅਸਾਮ ਵਿੱਚ। ਨੈਕਸਟ, ਬਣਾਉਟੀ ਨੀਲ ਕਦੋਂ ਤਿਆਰ ਹੋਣ ਲੱਗਾ? ਆਂਸਰ ਹੈ 1879 ਵਿੱਚ। ਨੈਕਸਟ, ਭਾਰਤ ਵਿੱਚ ਜੁਲਾਈਆਂ ਦੁਆਰਾ ਕੱਪੜਾ ਤਿਆਰ ਕਰਨ ਲਈ ਪਹਿਲਾਂ ਕਿਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਸੀ? ਆਂਸਰ ਹੈ ਘਾਹ ਦੇ ਰੇਸ਼ਿਆਂ ਦੀ। ਨੈਕਸਟ, ਪਟਸਨ ਉਦਯੋਗ ਦਾ ਪਹਿਲਾ ਕਾਰਖਾਨਾ ਕਦੋਂ ਅਤੇ ਕਿੱਥੇ ਸਥਾਪਿਤ ਕੀਤਾ ਗਿਆ? ਆਂਸਰ ਹੈ 1854 ਵਿੱਚ ਸਹਿਰਮਪੁਰ ਬੰਗਾਲ ਵਿੱਚ। ਨੈਕਸਟ, ਪਟਸਨ ਦੇ ਉਦਯੋਗ ਵਿੱਚ ਕਿਹੜੀਆਂ ਵਸਤੂਆਂ ਤਿਆਰ ਕੀਤੀਆਂ ਜਾਂਦੀਆਂ ਹਨ? ਆਂਸਰ ਹੈ ਬੋਰੀਆਂ, ਟਾਟ ਅਤੇ ਗਲੀਚੇ। ਅਗਲਾ, ਭਾਰਤੀ ਲਘੂ ਉਦਯੋਗਾਂ ਦੁਆਰਾ ਤਿਆਰ ਕੀਤੀਆਂ ਵਸਤੂਆਂ ਦੀ ਕੀਮਤ ਵੱਧ ਕਿਉਂ ਹੁੰਦੀ ਸੀ? ਆਂਸਰ ਹੈ ਕਿਉਂਕਿ ਉਹਨਾਂ ਨੂੰ ਤਿਆਰ ਕਰਨ ਲਈ ਵੱਧ ਮਿਹਨਤ ਕਰਨੀ ਪੈਂਦੀ ਸੀ। ਅਗਲਾ, ਭਾਰਤ ਵਿੱਚ ਕੌਫੀ ਦਾ ਪਹਿਲਾ ਬਾਗ ਕਦੋਂ ਅਤੇ ਕਿੱਥੇ ਲਾਇਆ ਗਿਆ? ਆਂਸਰ ਹੈ 1840 ਵਿੱਚ ਦੱਖਣੀ ਭਾਰਤ ਵਿੱਚ ਲਾਇਆ ਗਿਆ। ਦੱਖਣੀ ਭਾਰਤ ਭਾਵ ਕਰਨਾਟਕ, ਕੇਰਲ ਅਤੇ ਤਾਮਿਲਨਾਡੂ ਆਦਿ ਵਿੱਚ ਲਾਇਆ ਗਿਆ। ਅਗਲਾ, ਅੰਗਰੇਜ਼ੀ ਰਾਜ ਤੋਂ ਪਹਿਲਾਂ ਭਾਰਤੀ ਪੇਂਡੂ ਲੋਕਾਂ ਦੇ ਮੁੱਖ ਕਿੱਤੇ ਕਿਹੜੇ ਸਨ ਜਾਂ ਲੋਕਾਂ ਦੀ ਆਰਥਿਕਤਾ ਦਾ ਆਧਾਰ ਕੀ ਸੀ? ਆਂਸਰ ਹੈ ਖੇਤੀਬਾੜੀ, ਤਰਖਾਣ ਦਾ ਕੰਮ, ਦਰਜੀ, ਮੋਚੀ, ਜੁਲਾਹੇ ਦਾ ਕੰਮ ਆਦਿ। ਅਗਲਾ, ਵਿਘਾ ਕਿਸ ਨੂੰ ਆਖਦੇ ਹਨ? ਆਂਸਰ ਹੈ ਜ਼ਮੀਨ ਨੂੰ ਮਾਪਣ ਦੀ ਇੱਕ ਇਕਾਈ। ਨੈਕਸਟ, ਇਤਿਹਾਸਕਾਰ ਸਾਵਰਕਰ ਅਤੇ ਅਸ਼ੋਕ ਮਹਿਤਾ ਨੇ 1857 ਦੇ ਵਿਦਰੋਹ ਨੂੰ ਕੀ ਨਾਂ ਦਿੱਤਾ? ਆਂਸਰ ਹੈ ਸੁਤੰਤਰਤਾ ਸੰਗਰਾਮ। ਜਿਹੜਾ 1857 ਦਾ ਜਿਹੜਾ ਵਿਦਰੋਹ ਸੀ ਇਹ ਪਹਿਲਾ ਸੈਨਿਕ ਵਿਦਰੋਹ ਸੀਗਾ ਜਿਹੜਾ ਕਿ 10 ਮਈ 1857 ਨੂੰ ਮੇਰਠ ਦੀ ਬੇਰਕਪੁਰ ਛਾਵਣੀ ਤੋਂ ਸ਼ੁਰੂ ਹੋਇਆ। ਨੈਕਸਟ, ਨਾਨਾ ਸਾਹਿਬ ਅੰਗਰੇਜ਼ਾਂ ਦੇ ਵਿਰੁੱਧ ਕਿਉਂ ਹੋਏ? ਆਂਸਰ, ਕਿਉਂਕਿ ਲਾਰਡ ਡਲਹੌਜ਼ੀ ਨੇ ਉਹਨਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਸੀ। ਅਗਲਾ, ਜੇਕਰ ਕੋਈ ਭਾਰਤੀ ਰਾਜਾ ਸੰਤਾਨਹੀਣ ਮਰ ਜਾਂਦਾ ਸੀ ਤਾਂ ਉਸ ਦੁਆਰਾ ਗੋਦ ਲਏ ਪੁੱਤਰ ਨੂੰ ਅੰਗਰੇਜ਼ ਉਸਦਾ ਉੱਤਰਾਧਿਕਾਰੀ ਨਹੀਂ ਮੰਨਦੇ ਸਨ। ਇਸ ਨੀਤੀ ਨੂੰ ਅੰਗਰੇਜ਼ਾਂ ਨੇ ਕੀ ਨਾਂ ਦਿੱਤਾ? ਆਂਸਰ ਹੈ ਲੈਪਸ ਦੀ ਨੀਤੀ। ਨੈਕਸਟ ਹੈ, ਲੈਪਸ ਦੀ ਨੀਤੀ ਕਿਹੜੇ ਗਵਰਨਰ ਜਨਰਲ ਦੁਆਰਾ ਚਲਾਈ ਗਈ? ਆਂਸਰ ਹੈ ਲਾਰਡ ਡਲਹੌਜ਼ੀ ਦੁਆਰਾ। ਇਹ ਗਵਰਨਰ ਜਨਰਲ ਜਿਹੜੇ ਹੈ ਇਹਨਾਂ ਵਿੱਚ ਥੋੜ੍ਹੀ ਜਿਹੀ ਕਨਫਿਊਜ਼ਨ ਹੁੰਦੀ ਹੈ। ਸਭ ਤੋਂ ਪਹਿਲਾਂ ਕੀ ਸੀਗਾ, ਜਦੋਂ ਅੰਗਰੇਜ਼ਾਂ ਨੇ ਥਾਂ ਥਾਂ 'ਤੇ ਭਾਰਤ 'ਤੇ ਕਬਜ਼ੇ ਕਰਨੇ ਸਟਾਰਟ ਕੀਤੇ ਤਾਂ ਉਹਨਾਂ ਨੇ ਉੱਥੋਂ ਦੇ ਗਵਰਨਰ ਬਣਾਉਣੇ ਸ਼ੁਰੂ ਕਰ ਦਿੱਤੇ ਅਤੇ ਸਭ ਤੋਂ ਪਹਿਲਾਂ ਜਿਹੜਾ ਬੰਗਾਲ ਦਾ ਜਿਹੜਾ ਗਵਰਨਰ ਬਣਾਇਆ ਸੀਗਾ ਉਹ ਬਣਾਇਆ ਸੀਗਾ ਰੋਬਰਟ ਕਲਾਈਵ ਨੂੰ। ਅਤੇ ਇਸ ਤੋਂ ਬਾਅਦ ਕੀ ਹੋਇਆ, ਜਦੋਂ 1773 ਦਾ ਰੈਗੂਲੇਟਿੰਗ ਐਕਟ ਆਇਆ ਉਸ ਦੇ ਤਹਿਤ ਬੰਗਾਲ ਦਾ ਗਵਰਨਰ ਜਨਰਲ ਬਣਾ ਦਿੱਤਾ ਗਿਆ। ਕਿਹਨੂੰ? ਉਹ ਬਣਾਇਆ ਸੀਗਾ ਵਾਰਨ ਹੈਸਟਿੰਗ ਨੂੰ। ਉਸ ਤੋਂ ਬਾਅਦ 1833 ਦਾ ਚਾਰਟਰ ਐਕਟ ਸੀਗਾ, ਉਸ ਵਿੱਚ ਇਹ ਪ੍ਰਾਵਧਾਨ ਕੀਤਾ ਗਿਆ ਕਿ ਜਿਹੜਾ ਗਵਰਨਰ ਜਨਰਲ ਹੈਗਾ ਉਸ ਨੂੰ ਭਾਰਤ ਦਾ ਗਵਰਨਰ ਜਿਹੜੇ ਫਸਟ ਭਾਰਤ ਦੇ ਗਵਰਨਰ ਜਨਰਲ ਸੀਗੇ ਉਹ ਸੀਗੇ ਲੋਰਡ ਵਿਲੀਅਮ ਬੈਂਟਿੰਗ। ਉਸ ਤੋਂ ਬਾਅਦ ਜਦੋਂ 1857 ਦੀ ਕ੍ਰਾਂਤੀ ਹੋਈ ਤਾਂ ਜਿਹੜਾ ਸ਼ਾਸਨ ਸੀਗਾ ਉਹ ਕੰਪਨੀ ਦੇ ਹੱਥਾਂ ਵਿੱਚੋਂ ਚਲਾ ਗਿਆ ਅਤੇ ਸਿੱਧਾ ਗਿਆ ਮਹਾਰਾਣੀ ਦੇ ਹੱਥਾਂ ਵਿੱਚ। ਅਤੇ ਮਹਾਰਾਣੀ ਨੇ ਹੀ ਜਿਹੜੇ ਭਾਰਤ ਵਿੱਚ ਹੁਣ ਵਾਇਸ ਰਾਏ ਭੇਜਣੇ ਸ਼ੁਰੂ ਕਰ ਦਿੱਤੇ। ਵਾਇਸ ਰਾਏ ਤੋਂ ਭਾਵ ਹੁੰਦਾ ਹੈ ਪ੍ਰਤੀਨਿਧੀ। ਅਤੇ ਜਿਹੜੇ ਫਸਟ ਜਿਹੜੇ ਵਾਇਸ ਰਾਏ ਸੀਗੇ ਉਹ ਕੌਣ ਸੀਗੇ? ਲੋਰਡ ਕੈਨਿੰਗ। ਨੈਕਸਟ ਕੁਸ਼ਚਨ ਇੰਨੇ ਆ, 1857 ਦੇ ਵਿਦਰੋਹ ਤੋਂ ਬਾਅਦ 1 ਨਵੰਬਰ 1958 ਨੂੰ ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਦੁਆਰਾ ਭਾਰਤੀਆਂ ਨੂੰ ਦਿੱਤੀਆਂ ਗਈਆਂ ਕੋਈ ਦੋ ਸਹੂਲਤਾਂ ਦੱਸੋ। ਆਂਸਰ ਹੈ ਭਾਰਤੀਆਂ ਨੂੰ ਯੋਗਤਾ ਦੇ ਆਧਾਰ 'ਤੇ ਸਰਕਾਰੀ ਨੌਕਰੀਆਂ 'ਤੇ ਲਾਉਣਾ, ਅਤੇ ਸੈਕਿੰਡ ਹੈ ਭਾਰਤੀਆਂ ਨੂੰ ਪ੍ਰਸ਼ਾਸਨ ਵਿੱਚ ਉੱਚੇ ਅਹੁਦਿਆਂ 'ਤੇ ਲਾਉਣਾ। ਨੈਕਸਟ, ਅਵਧ ਜਿਹੜਾ ਕਿ ਅੱਜ ਕੱਲ੍ਹ ਉੱਤਰ ਪ੍ਰਦੇਸ਼ ਹੈ ਨੂੰ ਅੰਗਰੇਜ਼ੀ ਰਾਜ ਵਿੱਚ ਕਦੋਂ ਸ਼ਾਮਿਲ ਕੀਤਾ ਗਿਆ? ਆਂਸਰ ਹੈ 1856। ਨੈਕਸਟ, 1857 ਦੇ ਵਿਦਰੋਹ ਸਮੇਂ ਲਖਨਊ ਕਿਹੜੇ ਰਾਜ ਦੀ ਰਾਜਧਾਨੀ ਸੀ? ਆਂਸਰ ਹੈ ਅਵਧ ਦੀ। ਅਗਲਾ, ਅੰਗਰੇਜ਼ੀ ਸੈਨਾ ਵਿੱਚ ਭਾਰਤੀ ਸੈਨਿਕ ਵੱਧ ਤੋਂ ਵੱਧ ਕਿਸ ਅਹੁਦੇ ਤੱਕ ਪਹੁੰਚ ਸਕਦੇ ਸਨ? ਆਂਸਰ ਹੈ ਸੂਬੇਦਾਰ ਤੱਕ। ਨੈਕਸਟ, ਲੋਰਡ ਵਿਲੀਅਮ ਬੈਂਟਿੰਗ ਦੁਆਰਾ ਭਾਰਤੀ ਸਮਾਜ ਵਿੱਚ ਕੀਤਾ ਗਿਆ ਕੋਈ ਇੱਕ
ਸੁਧਾਰ ਬੰਦ ਕਰਨਾ। ਅਗਲਾ 1857 ਵਿੱਚ ਕਿਹੜੇ ਕਿਹੜੇ ਕੇਂਦਰ ਸਨ? ਆਂਸਰ ਹੈ ਫਿਰੋਜ਼ਪੁਰ, ਪੇਸ਼ਾਵਰ, ਜਲੰਧਰ। ਠੀਕ, ਨੈਕਸਟ 1857 ਦੇ ਵਿਦਰੋਹ ਤੋਂ ਬਾਅਦ ਅੰਗਰੇਜ਼ਾਂ ਨੇ ਕਿਹੜੀ ਨੀਤੀ ਅਪਣਾਉਣੀ ਸ਼ੁਰੂ ਕੀਤੀ? ਆਂਸਰ ਹੈ ਪਾੜੋ ਅਤੇ ਰਾਜ ਕਰੋ। ਨੈਕਸਟ ਚਰਬੀ ਵਾਲੇ ਕਾਰਤੂਸਾਂ ਵਾਲੀ ਘਟਨਾ ਕਿਹੜੀ ਛਾਉਣੀ ਵਿੱਚ ਵਾਪਰੀ? ਆਂਸਰ ਹੈ ਬੈਰਕਪੁਰ। ਅਗਲਾ 1835 ਵਿੱਚ ਭਾਰਤ ਵਿੱਚ ਸਿੱਖਿਆ ਦੇ ਸੁਧਾਰ ਲਈ ਬਣਾਈ ਗਈ ਕਮੇਟੀ ਦੇ ਪ੍ਰਧਾਨ ਕੌਣ ਸਨ? ਆਂਸਰ ਹੈ ਲਾਰਡ ਮੈਕਾਲੇ। ਨੈਕਸਟ ਲਾਰਡ ਮੈਕਾਲੇ ਨੇ ਕਿਹੜੀ ਸਿੱਖਿਆ ਦੇ ਪੱਖ ਵਿੱਚ ਫੈਸਲਾ ਕੀਤਾ? ਆਂਸਰ ਹੈ ਪੱਛਮੀ ਸਿੱਖਿਆ ਭਾਵ ਵਿਦੇਸ਼ੀ ਸਿੱਖਿਆ ਦੇ ਪੱਖ ਵਿੱਚ ਫੈਸਲਾ। ਨੈਕਸਟ 19ਵੀਂ ਸਦੀ ਵਿੱਚ ਇਸਲਾਮੀ ਸਮਾਜ ਅਤੇ ਧਰਮ ਵਿੱਚ ਸੁਧਾਰ ਕਰਨ ਲਈ ਅਲੀਗੜ੍ਹ ਅੰਦੋਲਨ ਕਿਸਨੇ ਚਲਾਇਆ? ਆਂਸਰ ਹੈ ਸਰ ਸੈਯਦ ਅਹਿਮਦ ਖਾਂ ਨੇ। ਅਗਲਾ ਅਲੀਗੜ੍ਹ ਮੁਸਲਿਮ ਵਿਸ਼ਵ ਵਿਦਿਆਲਿਆ ਦੀ ਪਹਿਲੀ ਚਾਂਸਲਰ ਕੌਣ ਸੀ? ਆਂਸਰ ਹੈ ਸੁਲਤਾਨ ਜਹਾਂ ਬੇਗਮ। ਨੈਕਸਟ ਰਾਮਾਕ੍ਰਿਸ਼ਨ ਮਿਸ਼ਨ ਦੀ ਸਥਾਪਨਾ ਕਿਸਨੇ ਕੀਤੀ? ਆਂਸਰ ਹੈ ਸਵਾਮੀ ਵਿਵੇਕਾਨੰਦ ਜੀ ਨੇ। ਸਵਾਮੀ ਵਿਵੇਕਾਨੰਦ ਜੀ ਦੇ ਜਿਹੜੇ ਗੁਰੂ ਸਨ ਉਹੀ ਸਨ ਰਾਮਾਕ੍ਰਿਸ਼ਨ। ਨੈਕਸਟ ਹੈ 1928 ਵਿੱਚ ਕਿਹੜੀ ਕਮੇਟੀ ਦੀ ਸਿਫਾਰਿਸ਼ ਦੁਆਰਾ ਪ੍ਰਾਇਮਰੀ ਸਿੱਖਿਆ ਨੂੰ ਲਾਜ਼ਮੀ ਕੀਤਾ ਗਿਆ? ਆਂਸਰ ਹੈ ਹਰਤੋਗ ਕਮੇਟੀ ਦੀ ਸਿਫਾਰਿਸ਼ ਦੁਆਰਾ। ਨੈਕਸਟ ਰਾਜਾ ਰਾਮ ਮੋਹਨ ਰਾਏ ਨੇ ਵਿਆਕਰਨ, ਭੂਗੋਲ, ਖਗੋਲ ਵਿਗਿਆਨ ਅਤੇ ਬੀਜ ਗਣਿਤ ਦੀਆਂ ਪੁਸਤਕਾਂ ਕਿਹੜੀ ਭਾਸ਼ਾ ਵਿੱਚ ਲਿਖੀਆਂ? ਆਂਸਰ ਹੈ ਬੰਗਾਲੀ ਭਾਸ਼ਾ ਵਿੱਚ। ਨੈਕਸਟ ਭਾਰਤ ਵਿੱਚ DAV ਸਿੱਖਿਆ ਸੰਸਥਾਵਾਂ ਕਿਸ ਦੀ ਯਾਦ ਵਿੱਚ ਸਥਾਪਿਤ ਕੀਤੀਆਂ ਗਈਆਂ? ਆਂਸਰ ਹੈ ਸਵਾਮੀ ਦਯਾਨੰਦ ਸਰਸਵਤੀ। ਨੈਕਸਟ ਅੰਗਰੇਜ਼ਾਂ ਕੋਲੋਂ ਹਿੰਦੂ ਪੁਨਰ ਵਿਆਹ ਕਾਨੂੰਨ ਕਿਸ ਦੇ ਯਤਨਾਂ ਸਦਕਾ ਪਾਸ ਕਰਵਾਇਆ ਗਿਆ? ਆਂਸਰ ਹੈ ਈਸ਼ਵਰ ਚੰਦਰ ਵਿਦਿਆਸਾਗਰ। ਨੈਕਸਟ ਬਹੁਤ ਹੀ ਛੋਟੀ ਉਮਰ ਵਿੱਚ ਵਿਆਹ ਕਰਨ ਦੀ ਪ੍ਰਥਾ ਨੂੰ ਕੀ ਕਹਿੰਦੇ ਹਨ? ਆਂਸਰ ਹੈ ਬਾਲ ਵਿਆਹ। ਅਗਲਾ ਬਾਲ ਵਿਆਹ, ਸਤੀ ਪ੍ਰਥਾ, ਜਾਤੀ ਪ੍ਰਥਾ, ਭਰੂਣ ਹੱਤਿਆ ਨੂੰ ਸਮੂਹਿਕ ਰੂਪ ਵਿੱਚ ਕੀ ਆਖਦੇ ਹਨ? ਆਂਸਰ ਹੈ ਸਮਾਜਿਕ ਬੁਰਾਈ।